Thank you.
ਅਸਾ ਜੀ ਅਸੀਂ ਪੁਰਾਣੇ ਬਚਪਨ ਤੋਂ ਹੀ ਸਾਡੇ ਤੀਆਂ ਲੱਗਦੀਆਂ ਸੀਗੀਆਂ ਜਦ ਪੁਰਾਣੇ ਵਿਰਸੇ ਦੇ ਵਿੱਚ ਤੀਆਂ ਲੱਗਦੀਆਂ ਸੀ ਸਾਡੇ ਸੰਧਾਰੇ ਜਾਂਦੇ ਸੀਗੇ ਤੀਆਂ ਦੇ ਸਹੁਰੇ ਵੀ ਸੰਧਾਰੇ ਲੈ ਕੇ ਜਾਂਦੇ ਹੁੰਦੇ ਸੀ ਪਹਿਲਾਂ ਸੰਧਾਰਾ ਸਹੁਰਿਆਂ ਦਾ ਹੁੰਦਾ ਸੀਗਾ ਜਦੋਂ ਕੁੜੀ ਨੂੰ ਵਿਆਹੁੰਦੇ ਸੀ ਫਿਰ ਮਾਪੇ ਸਾਵਣ ਦੇ ਵਿੱਚ ਆਪਣੇ ਪੇਕੀ ਲੈ ਕੇ ਜਾਂਦੇ ਸੀ ਉਹਨੂੰ ਫਿਰ ਸਹੁਰੇ ਸੰਧਾਰਾ ਲੈ ਕੇ ਜਾਂਦੇ ਸੀ ਫਿਰ ਸਾਡੇ ਤੀਆਂ ਲੱਗਦੀਆਂ ਸੀ ਤੀਆਂ 'ਤੇ ਸਾਰੀਆਂ ਬੋਲੀਆਂ ਇਹ ਪਾ ਹੁੰਦੀਆਂ ਸੀਗੀਆਂ ਸਾਰੀਆਂ ਬੋਲੀਆਂ ਸਾਨੂੰ ਅੱਜ ਤੱਕ ਯਾਦ ਨੇ ਅਸੀਂ ਆਪਣਾ ਪੁਰਾਣਾ ਵਿਰਸਾ ਸਾਨੂੰ ਅੱਜ ਵੀ ਯਾਦ ਆ ਸਾਡੇ ਜਿਹੜੀਆਂ ਭੈਣਾਂ ਭਰਾਵਾਂ 'ਤੇ ਬੋਲੀਆਂ ਨੇ ਜੋ ਸੰਧਾਰਿਆਂ 'ਤੇ ਬੋਲੀਆਂ ਨੇ ਉਹ ਸਾਰੀਆਂ ਬੋਲੀਆਂ ਸਾਨੂੰ ਅੱਜ ਵੀ ਹੀ ਯਾਦ ਨੇ ਪੁਰਾਣਾ ਵਿਰਸਾ ਮੈਨੂੰ ਬਿਲਕੁਲ ਠੀਕ ਹੈ ਬਾਕੀ ਅਸੀਂ ਆ ਬੋਲੀਆਂ ਵੀਡੀਓ 'ਚ ਪਾਈਆਂ ਹੀ ਨੇ ਸਾਰਿਆਂ ਕੋਲ ਪਹੁੰਚ ਹੀ ਜਾਣੀਆਂ ਨੇ ਸਾਰਿਆਂ ਨੇ ਸੁਣੀ ਲੈਣੀਆਂ ਨੇ ਪੁਰਾਣਾ ਵਿਰਸਾ ਪਤਾ ਲੱਗ ਜੂ ਵੀ ਪੁਰਾਣਾ ਵਿਰਸਾ ਮੈਂ ਜਸਵੀਰ ਕੌਰ ਨੂੰ ਲਾਫਰੀ ਜ਼ਿਲ੍ਹਾ ਜਨਰਲ ਸਕੱਤਰ ਕਾਂਗਰਸ ਕਮੇਟੀ ਖੰਨਾ ਠੀਕ ਹੈ ਮੈਂ ਪੁਰਾਣੇ ਵਿਰਸੇ ਨੂੰ ਯਾਦ ਰੱਖਦੀ ਹਾਂ ਜਿੰਨੀ ਦੇਰ ਮੇਰੀ ਜ਼ਿੰਦਗਾਨੀਆਂ ਯਾਦ ਰੱਖਦੀ ਰਹੂੰਗੀ ਧੰਨਵਾਦ